ਇਹ ਆਪਣੀ ਗੋਲਫਰਸ ਐਲਬੋ ਦੀ ਐਕਸਰਸਾਈਜ਼ ਹੈਗੀ ਹੈ। ਕਈ ਵਾਰੀ ਕੂਣੀ ਦਾ ਅੰਦਰਲਾ ਪਾਸਾ ਦੁਖਣ ਲੱਗ ਜਾਂਦਾ ਹੈ। ਆਮ ਤੌਰ 'ਤੇ ਲੋਕ ਸਾਡੇ ਕੋਲ ਆਉਂਦੇ ਕੂਣੀ ਦੀ ਬਾਹਰਲੀ ਸਾਈਡ ਦੁਖ ਰਹੀ ਹੁੰਦੀ ਹੈ, ਜਿਹਨੂੰ ਆਪਾਂ ਟੈਨਿਸ ਐਲਬੋ ਕਹਿੰਦੇ ਹਾਂ, ਉਹਦੀ ਐਕਸਰਸਾਈਜ਼ ਆਪਾਂ ਅੱਜ ਵੀਡੀਓ 'ਚ ਸਮਝਾਈ ਹੈ। ਗੋਲਫਰਸ ਐਲਬੋ ਦੇ ਵਿੱਚ ਕੂਣੀ ਦੀ ਅੰਦਰਲੀ ਸਾਈਡ ਦੁਖਦੀ ਹੈ। ਇਹਦੇ ਲਈ ਅਸੀਂ ਕੂਣੀ ਦੇ ਫਲੈਕਸਰ ਮਸਲ, ਜਿਹੜੇ ਆਹ ਵਾਲੇ ਮਸਲ ਨੇ, ਇਹਨਾਂ ਨੂੰ ਤਕੜੇ ਕਰਨਾ। ਇਹਦੇ ਲਈ ਬਾਹ ਨੂੰ ਇੱਦਾਂ ਪੱਟ ਦੇ ਉੱਪਰ ਟਿਕਾ ਲਓ, ਮੁੱਠੀ ਨੂੰ ਬੰਦ ਕਰਕੇ ਗ੍ਰਿਪ ਬਣਾ ਕੇ ਪਹਿਲਾਂ ਹੱਥ ਦਾ ਇੱਦਾਂ ਪੂਰਾ ਉੱਪਰ ਨੂੰ ਜ਼ੋਰ ਲਗਾਓ, 10 ਸੈਕਿੰਡ ਇਹਨੂੰ ਹੋਲਡ ਕਰੋ, ਫਿਰ ਦੂਜੇ ਹੱਥ ਨਾਲ ਫੜ ਕੇ ਇਹਨੂੰ ਇੱਦਾਂ ਆਏ ਥੱਲੇ ਨੂੰ ਖਿੱਚ ਦਿਓ। ਬਾਹਰ ਇੱਦਾਂ ਟਿਕਾ ਕੇ ਆਪਣਾ ਭਾਰ ਪਾ ਦਿਓ, ਇੱਥੋਂ ਲਾ ਲਏ, ਇੱਥੋਂ ਇੱਦਾਂ ਜੋੜ ਲਓ, 1, 2, 3, 4 ਇੰਨਾ ਜੋੜ ਲਗਾਉਣਾ ਜਿੱਥੇ ਦਰਦ ਹੈ, 5-10 ਸੈਕਿੰਡ ਐਂ ਜੋੜ ਲਗਾਉਣਾ, ਫਿਰ 10 ਸੈਕਿੰਡ ਐਂ। ਫਿਰ ਮੁੱਠੀ ਬੰਦ ਕਰਕੇ ਇੱਦਾਂ ਉੱਪਰ ਨੂੰ ਜ਼ੋਰ ਲਗਾਓ, 10 ਸੈਕਿੰਡ ਇੱਥੇ ਹੋਲਡ ਕਰੋ ਘੜੀ ਦੇਖ ਕੇ, ਫਿਰ ਦੂਜੇ ਹੱਥ ਨਾਲ ਫੜ ਕੇ ਬਾਹ ਨੂੰ ਇੱਦਾਂ ਆਏ ਹੌਲੀ ਹੌਲੀ ਥੱਲੇ ਨੂੰ ਸਟ੍ਰੈਚ ਕਰੋ, ਫਿਰ 10 ਸੈਕਿੰਡ ਹੋਲਡ ਕਰੋ ਸਟ੍ਰੈਚ ਨੂੰ। ਇਹ ਐਕਸਰਸਾਈਜ਼ 10 ਵਾਰੀ ਸਵੇਰੇ, 10 ਵਾਰੀ ਦੁਪਹਿਰੇ, 10 ਵਾਰੀ ਸ਼ਾਮ ਨੂੰ ਕਰ ਸਕਦੇ ਹੋ। ਅਤੇ ਜਿੰਨਾ ਇਹਨੂੰ ਵਾਰੀ ਵਾਰੀ ਇੱਦਾਂ ਸਟ੍ਰੈਚ ਕਰਦੇ ਹਾਂ, ਆਹ ਮਸਲ ਢਿੱਲਾ ਹੁੰਦਾ ਜਾਂਦਾ, ਨਾਲ ਤਕੜਾ ਹੁੰਦਾ ਜਾਂਦਾ, ਇਹਦੇ ਨਾਲ ਕੂਣੀ ਦੇ ਅੰਦਰਲੇ ਪਾਸੇ ਜਿਹੜੀ ਗੋਲਫਰਸ ਐਲਬੋ ਦੀ ਦਰਦ ਆ ਉਹ ਘੱਟ ਜਾਂਦੀ ਹੈ। ਬਾਕੀ ਇਹਦੇ 'ਚ ਇਹ ਧਿਆਨ ਰੱਖਣਾ ਕਿ ਜਦੋਂ ਕੂਣੀ ਦੇ ਅੰਦਰਲੇ ਪਾਸੇ ਦਰਦ ਹੋ ਰਹੀ ਹੈ, ਕੋਈ ਵੀ ਐਕਟੀਵਿਟੀ ਜਿਹਦੇ ਵਿੱਚ ਆਪਾਂ ਗ੍ਰਿਪ ਦਾ ਇੱਦਾਂ ਜ਼ੋਰ ਲਗਾਉਂਦੇ ਜਾਂ ਕੋਈ ਭਾਰੀ ਚੀਜ਼ ਨੂੰ ਇੱਦਾਂ ਖਿੱਚ ਕੇ ਚੱਕਦੇ ਹਾਂ, ਉਹ ਵਾਲੀਆਂ ਸਾਰੀਆਂ ਐਕਟੀਵਿਟੀਜ਼ ਬੰਦ ਕਰ ਦਈਆਂ ਨੇ, ਕਿਉਂਕਿ ਉਹਦੇ ਨਾਲ ਬਾਂਹ ਦੇ ਅੰਦਰਲੇ ਪਾਸੇ ਵਾਲੇ ਮਸਲਾਂ 'ਤੇ ਜ਼ੋਰ ਪੈਂਦਾ ਅਤੇ ਉੱਥੇ ਫਿਰ ਉਹੀ ਜਿਹੜੀ ਗੋਲਫਰਸ ਐਲਬੋ ਦੀ ਦਰਦ ਆ ਉਹ ਵੱਧ ਜਾਂਦੀ ਹੈ।